हाँ जी वेलकम जी, की हाल चाल जी। तो लो जी आ गए आप एक होर ट्रैकिंग ब्लॉग लैके साढ़े वास्ते, तो करते हैं अज का ट्रिप स्टार्ट। तो आज फिर जिन्हें मेरे वीर नवे आ तो अपना जो चैनल वधिया लगेगा ब्लॉग अपना वधिया लगनगे, होर भी ब्लॉग चेक करो। तो जो वधिया लगनगे अपना चैनल में कर लो सबसक्राइब, ता कि आने वाले वधिया तो वधिया ट्रैकिंग ब्लॉग सानू देखने को मिलते रहन। चलो आज फिर करते हैं ब्लॉग स्टार्ट अज का। तो हाँ जी लो जी, ये लगा अपना सामने ट्रक। तो अपने बैक साइड जी कंपनी आ, इतों आप करना लोड अज। तो लोड हैगा मैगी, लोड करा तो चलते हैं। वैसे लेट से लोड, मैं अंदर गया, वो कहते लै आ हूँ कर दें लोड। तो वधिया हो गया, हम आप रीफर अपना कर दें स्टार्ट। रीफर अपना 20 के प्लस से चलना रीफर। तो चलते हैं कंपनी सामने जितों आप करना लोड, चलते अंदर तो करते हैं लोड। तो हाँ जी लो जी, करके एंटर आप अंदर कंपनी के। पहला बार सिक्योरिटी के थोड़ी करा ली थी चैकिंग, चैकिंग तो बाद आई दा अंदर अपना ट्रक चेक करा के सारा। तो हूँ आप चलते हैं इधरली साइड वाले रैंप डॉक जिन्होंने कह देंगे। इधर ए साइड आप जाना, दूजी साइड परले बन्ने, दूजी साइड जोड़े बी वाले आ उधरली साइड जाना। आप कंपनी हैगी मोबी, इतों आप लोड जोड़ा अपना वो आ मैगी। मैगी मतलब मसाला जोड़ा हों, मैगी मसाला वो लोड आ। इहदा काफ़ी वेट हुंदा, पिछली बार भी इहो ही लोड ही अपने को, इस बार भी इहो ही होना जद्दे दा। फिर पिछली बार भी जद्दे लगातार दो तीन ट्रिप हो गए आप जद्दे ही जाते हैं। चलो कोई ना, जाना ही पैना जिदा कहिंदे कंपनी वाले, करना ही पैना। चलते हैं हुण आप सीधा दूजी साइड, इदा दे रैंप ते परले बन्ने जाके लावांगे अपना ट्रक। तो हाँ जी लो जी, ट्रक अपना जो लोडिंग होगी स्टार्ट। तो ट्रक अपन बंद करना पैंदा, लॉक करना पैंदा। आप चलते अंदर बहने जाके। तो बाकी इदा कि बाहर तो गर्मी बड़ी है, पर बाहर मैं चलो बना लें, अंदर जाके नहीं बनानी बाद। वैसे ड्राइवर रूम ही है, पर आप इतने वेयर हाउस ही अंदर थोड़ा टाइम खड़ जाना, क्योंकि जल्दी लोड कर देना इन्हें, 15-20 मिनट ही लगने। तो बाहर जी धुप बहुत ज़्यादा है। तो ट्रक अपना जिदा रैंप पर लगा, देखो लोडिंग हो गया। वैसे अंदर जाके आप अंदर भी खड़ सकते हैं, सामने की लोडिंग हो आप चेक कर सकते हैं कि अपनी लोडिंग कितना होती है, वधिया होती है कितना होती है, सारा चेक कर सकते हैं। तो हुण मैं चलदा अंदर, गर्मी बाद बहुत ज़्यादा है। तो मिलते हैं तुहानू अपना ट्रक लोडिंग करा के, फिर मिलते हैं बाहर निकल के कर दें गल्लां बातां। तो हाँ जी लो जी, लोडिंग अपनी होगी फिनिश स्टॉपर अड के। तो ट्रक अपना करिए अगे, डोर कर दिए बंद, फिर चलेंगे पेपर लैन लोड। देखो दया थले औखा काम। आप ट्रक जरा स्टार्ट करके अगे करता, पर बलून जोड़े ने हजे भी नहीं चुके, देख सकते नहीं, पूरा टायरों के नाल लगा हो। बलून अपने
चलो हवा पूरी होगी फिर आप हो जाने ब्रेकां छड़तियां वैसे ब्रेकों वाली हवा होगी पूरी मैं कहना चाहे डोर बंद कर दिना उन्ना चेर नूं इन्हें आ जिहड़े बलून थोड़े थोड़े आपे तां चक देने आप उन्ना चेर कर दें डोर बंद तो फिर देखते हैं बॉर्डर पेपर ही जिहड़े ओह थोड़े किसे वेले लेट आउंदे आ उहदा करके फिर पेपर नहीं ही मिले काफी टाइम लग गया लोड होई नूं एक घंटे तो उपर हो गया आपां नूं वेट करदिआं नूं पेपरां दी हुण उहनां दी कॉल आई कहिंदे पेपर लै जाओ आ गए आपां पेपर लै आए निकलते हैं सीधा कंपनी तो बहर तो हम आप रेडी हाँ बस हम कोई होर काम नहीं हम सीधा चलना आप बॉर्डर वालू चलो चलते हैं फिर आजू बॉर्डर वालू हम आजू तो हाँ जी दसो जी मित्रों आप पहुँच गए तरीफ तो टाइम जोड़ा हो गया वा काफ़ी टाइम हो गया मतलब तो तीन घंटे हो गए तीन चार घंटे हो गए तुरंत सत्त बज चले हूँ तो इतने है होटल रोटी खानी रोटी पानी खाने वास्ते रोटी खावे इतों तो नाले चकांगे अपना समान ग्रोसरी का तो पार्किंग आप करता अपना ट्रक वैसे ज़्यादातर पार्किंग ही मिलती होंगी इतने मिल गई वधिया गल तो हुण आपां ओह मास्क का चेता भुल गया मास्क लाना जरूरी है तो गल इदा कि मास्क लाना बहुत जरूरी है इतने भी आप जिदा उतरे थले ट्रक तो जे कोई आ जाता तो उन्हें फाइन दे जाना है आपां इस करके मास्क जिहड़ा जरूरी है जदों भी आप थले उतरना ट्रक तो मास्क जरूरी है इस करके मास्क ला लीए फिर ही चलते हैं अगे आप अपनी ग्रोसरी चकते हैं तो नाले खाने रोटी फिर निकलेंगे इतों हूँ तो हाँ जी मित्रों बहर हो गया नेरा तो आप रोटी पानी खा गए आप समान भी अपनी ग्रोसरी जी ले ली आप कुछ सब्जी सुब्जी खाण पीन पानी दुध सारा कुछ ले लिया तो हूँ आप निकलेंगे इतों हूँ सीधा बॉर्डर से जाके ब्रेक मारांगे टाइम हो गया साढ़े सात हो गए हम जल्दी जल्दी चलीए तो पहुँचिए बॉर्डर से चलो फिर आयो पहुँचते हैं बॉर्डर से मिलते हैं तुहानू बॉर्डर से जाके हाँ जी लो जी आप जे बॉर्डर करके क्रॉस तो अज जरा बहुत ही जल्दी आप बॉर्डर क्रॉस किया जिदा कल रात आए आप ग्यारह दस ग्यारह बजे पहुंचे ही बॉर्डर से तो हूँ जे ग्यारह बजे आप बाहर निकल आए बॉर्डर तो मतलब बारह घंटे में बॉर्डर क्लीयर हो गए दोवें बॉर्डर दुबई तो आउट होए तो सऊदी च एंटर होए हूँ आप सऊदी करके एंटर ये हैगा सऊदी का एरिया हूँ आप पहला पंप ही इतों आप डीजल पवा के निकलते हूँ तो हूँ चलेंगे सीधे रियाद में तो अज वैसे वधिया काम आ क्योंकि आप जल्दी निकल आए तो इहदा करके फिर अपने को टाइम काफ़ी है तो हौली हौली मजे मजे तुरे जावे गर्मी बहुत आ तो हौली हौली जाना पैना लोड काफ़ी आ चलो कोई ना चलते हैं आप इस बार बहुत वधिया रहा काम इस वेले निकले जे बहुत वधिया हुंदा क्योंकि रियाद क्रॉस हो जाता टाइम ना हौली हौली जाके जे आप थोड़ा लेट निकलते फिर रियाद क्रॉस करना जिहड़ा वो बहुत औखा हुंदा क्योंकि रियाद हुंदी नो एंट्री वो दिने ही खुलती है रात रात में ही खुलती है दिने नहीं खुलती दिने थोड़ा टाइम खुलती है ज़्यादा टाइम नहीं खुलती इस करके फिर चलो वधिया यार की निकला है बाहर तो चलो चलते हैं आप सीधा रियाद वालू तो हाँ जी लो जी टाइम हो गया चार बज गए शामा दे तो आप पहुँच गए 200 किलोमीटर आ गए अगे 200 वाला पंप है इतने आ गए आप हूँ इतों आप थोड़ा खा के कुछ चाह पानी पी के हूँ चलते अगे नाले नहा नू लिया इतने टायर नाले थोड़े जे हो गए ठंडे गड्डी थोड़ा सह मिल गया वैसे हूँ शामा पै गई तो हूँ तो बाकी हूँ इदा शामा पै गई तो हूँ हो गया ठंडा हूँ नहीं को टेंशन हूँ टायर टूर वाला जो टेंशन है वो खत्म हो जाती है एक बजे तो बाद
ਇੱਕ ਵੇਲੇ ਤੋਂ ਬਾਅਦ ਫਿਰ ਗਰਮ ਹੋਣੋਂ ਹਟ ਜਾਂਦੇ ਆ। ਪਿੱਛੋਂ ਆਪਾਂ ਆਏ ਹੌਲੀ ਹੌਲੀ 70-75 ਦੇ ਹੀ ਆਏ, ਅਤੇ ਹੁਣ ਆਪਾਂ ਥੋੜ੍ਹੀ ਸਪੀਡ ਵੱਧ ਕਰ ਲਵਾਂਗੇ, ਮਤਲਬ 80-85 ਦੇ ਜਾ ਸਕਦੇ। ਉਹੀ ਹੁਣ ਜਿੱਦਾਂ ਮੌਸਮ ਥੋੜ੍ਹਾ ਫਰਕ ਪੈ ਗਿਆ, ਠੰਡਾ ਹੋ ਗਿਆ। ਚਲੋ ਚੱਲਦੇ ਹਾਂ ਹੁਣ, ਆਪਾਂ ਪਹੁੰਚਦੇ ਹਾਂ ਰਿਆਤ, ਅਤੇ ਅੱਜ ਰਾਤ ਕਰਾਂਗੇ ਰਿਆਤ ਕਰੋਸ, ਕੱਲ੍ਹ ਨੂੰ ਫਿਰ ਜੱਦਾ ਪਹੁੰਚਾਂਗੇ ਸ਼ਾਮਾਂ ਤੱਕ। ਚਲੋ ਫਿਰ ਆਇਓ ਚੱਲਦੇ ਹਾਂ। ਹਾਂਜੀ ਲਓ ਜੀ, ਪਹੁੰਚ ਗਏ ਆਪਾਂ ਰਿਆਤ, ਅਤੇ ਟਾਈਮ ਜਿਹੜਾ ਹੋ ਗਿਆ 9:30 ਹੋ ਗਏ, ਅਤੇ ਰਿਆਤ ਪਹੁੰਚ ਗਏ ਇਸ ਵਕਤ ਆਪਾਂ। ਅਤੇ ਹੁਣ ਆਪਾਂ ਡੀਜ਼ਲ ਕਰਾਵਾਂਗੇ ਇੱਥੋਂ ਫੁੱਲ ਰਿਆਤੋਂ, ਫਿਰ ਥੋੜ੍ਹਾ ਅੱਗੇ ਜਾਵਾਂਗੇ ਕੋਈ 100-150 ਕਿਲੋਮੀਟਰ ਚੱਲ ਜਾਵਾਂਗੇ, ਫਿਰ 100 ਜਾ ਕੇ। ਅਤੇ ਬਾਕੀ ਟਾਇਰ ਟੂਰ ਦਿਨੇ ਤਾਂ ਕਾਫੀ ਗਰਮ ਹੁੰਦੇ ਸੀ, ਹੁਣ ਵੀ ਵੈਸੇ ਹੈਗੇ ਤਾਂ ਗਰਮੀ ਆ, ਪਰ ਸਹੀ ਆ ਹੁਣ, ਅੱਗੇ ਨੂੰ ਪੈ ਗਿਆ ਫਰਕ ਥੋੜ੍ਹਾ ਜਿਹਾ। ਅਤੇ ਗਰਮੀ ਇਸ ਵੇਲੇ ਘੱਟ ਜਾਂਦੀ, ਮੌਸਮ ਹੁਣ ਸਹੀ ਹੋ ਜਾਂਦਾ। ਅਤੇ ਬਾਕੀ ਹੈ ਕਿ ਆਪਾਂ ਇੱਥੋਂ ਹੀ ਆਪਣੇ ਜਿਹੜਾ ਟਰੱਕ ਆ ਉਹਦੀ ਪੂਰੀ ਟੈਂਕੀ ਫੁੱਲ ਕਰਾ ਲੈਣੀ ਆ, ਅਤੇ ਇਸ ਤੋਂ ਬਾਅਦ ਅੱਗੇ ਪੰਪ ਨਹੀਂ ਆਉਂਦਾ ਇਹ ਵਾਲਾ, ਇਸੇ ਪੰਪ ਦੀਆਂ ਆਪਾਂ ਨੂੰ ਪਰਚੀਆਂ ਮਿਲਦੀਆਂ ਕੰਪਨੀ, ਇਸੇ ਪੰਪ 'ਤੇ ਆਪਾਂ ਕੰਪਨੀ ਦੇ ਮਤਲਬ ਕਿ ਪੰਪ ਤੋਂ ਡੀਜ਼ਲ ਪਵਾ ਸਕਦੇ ਹਾਂ, ਸੈਲ ਦਾ ਪੰਪ ਜਿਹੜੇ ਸਾਊਦੀ ਦੇ ਵਿੱਚ। ਅਤੇ ਇਹ ਹੁਣ ਇੱਥੇ ਹੈਗਾ, ਇਸ ਤੋਂ ਬਾਅਦ ਜੱਦੇ ਆ, ਇੱਥੋਂ 1000 ਕਿਲੋਮੀਟਰ ਆ ਜੱਦਾ, ਉੱਥੇ ਜਾ ਕੇ ਹੀ ਆਉਣਾ ਪੰਪ। ਇਸ ਕਰਕੇ ਆਪਾਂ ਆਪਣੇ ਜਿਹੜਾ ਯੂਨਿਟ ਆ ਉਹਦੀ ਵੀ ਟੈਂਕੀ ਫੁੱਲ ਕਰਾ ਲੈਣੀ, ਅਤੇ ਮਗਰ ਰੀਫਰ ਆ ਜਿਹੜਾ ਉਹ 'ਚ ਵੀ ਆਪਾਂ ਡੀਜ਼ਲ ਪਵਾ ਲੈਣਾ, ਕਿ ਜਿਹੜਾ ਆਪਾਂ ਨੂੰ ਰਸਤੇ ਵਿੱਚ ਲੋੜ ਨਾ ਪਵੇ ਪਾਉਣ ਦੀ, ਅਤੇ ਫਿਰ ਸਿੱਧਾ ਜੱਦੇ ਜਾ ਕੇ ਪਵਾਂਗੇ, ਜੱਦਿਓਂ ਆਉਂਦਿਆਂ ਵਾਪਸੀ ਫਿਰ ਇੱਥੇ ਆ ਕੇ ਪਵਾਂਗੇ ਵਾਪਸ। ਅਤੇ ਹੁਣ ਆਪਾਂ ਥੋੜ੍ਹਾ ਅੱਗੇ ਜਾਣਾ ਵਾ, ਅੱਗੇ ਜਾ ਕੇ ਅਤੇ ਮੈਂ ਰੋਟੀ ਖਾ ਕੇ ਸੌਂ ਜਾਣਾ, ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਮੋਰਨਿੰਗ ਮਿਲਾਂਗੇ। ਹੁਣ ਜੇ ਜਲਦੀ ਸੌਂ ਜਾਣਾ ਵਾ, ਥੋੜ੍ਹਾ 1 ਘੰਟਾ ਕੁ ਡਰਾਈਵ ਕਰਨਾ ਫਿਰ ਸੌਂ ਜਾਣਾ, ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਮੋਰਨਿੰਗ। ਹਾਂਜੀ ਗੁੱਡ ਮੋਰਨਿੰਗ ਜੀ, ਬਾਈ ਮੋਰਨਿੰਗ ਹੋ ਗਈ ਆਪਣੀ ਨੈਕਸਟ ਡੇ ਦੀ, ਅਤੇ ਅੱਜ ਆਪਾਂ ਰਿਆਤ ਤੋਂ ਜਿੱਦਾਂ ਆਪਾਂ ਰਿਆਤ ਕ੍ਰੋਸ ਕਰਤਾ ਸੀ ਰਾਤ ਹੀ, ਅਤੇ ਇੱਥੇ ਆ ਕੇ ਸਿੱਧੇ ਹੀ ਆ ਪੰਪ ਆ ਪਹਿਲਾਂ ਹੀ। ਇੱਥੋਂ ਹੁਣ ਆਪਣਾ ਰੋਡ ਜਿਹੜਾ ਸਿੱਧਾ ਜੱਦੇ ਵੱਲ ਨੂੰ ਜਾਂਦਾ, ਅਗਲੇ ਪਾਸੇ ਆ ਰੋਡ ਜਾਂਦਾ ਪਰਲੇ ਬੰਨੇ, ਇਹ ਹੈਗਾ ਪੰਪ। ਇੱਥੇ ਕਾਫੀ ਟਰੱਕ ਲੱਗੇ ਆ, ਜਿੱਦਾਂ ਰਿਆਤ ਕ੍ਰੋਸ ਕਰਕੇ ਪਹਿਲਾਂ ਪੰਪ ਆਉਂਦਾ, ਫਿਰ ਇੱਥੋਂ ਹਰ ਕੋਈ ਆਪਣਾ ਰੋਟੀ ਪਾਣੀ ਅਤੇ ਖਾ ਕੇ ਫਿਰ ਨਿਕਲਦਾ ਅੱਗੇ, ਅਤੇ ਆਪਾਂ ਵੀ ਆਪਣਾ ਨਾਸ਼ਤਾ ਪਾਣੀ ਜਿਹੜਾ ਕਰ ਲਿਆ, ਅਤੇ ਹੁਣ ਆਪਾਂ ਚੱਲਦੇ ਹਾਂ। ਟਰੱਕ ਵੀ ਆਪਣਾ ਚੈੱਕ ਆ, ਰੈਡੀ ਆ, ਬਸ ਚੈੱਕ ਹੀ ਹੁੰਦਾ ਵਾ, ਬਸ ਟਾਇਰ ਟੂਰ ਚੈੱਕ ਕਰਨੇ ਹੁੰਦੇ, ਇਹਦੇ ਟਾਇਰ ਚੈੱਕ ਕਰ ਲਈਦੇ ਇੱਕ ਵਾਰੀ। ਅਤੇ ਟਾਇਰ ਟੂਰ ਚੈੱਕ ਕਰ ਲਈਦੇ ਆ ਤੜਕੇ ਤੜਕੇ ਇੱਕ ਵਾਰੀ, ਬਾਕੀ ਤਾਂ ਕੋਈ ਚੈੱਕ ਕਰਨ ਦੀ ਲੋੜ ਨਹੀਂ, ਕਿਉਂਕਿ ਆਪਣਾ ਜਿਹੜਾ ਟਰੱਕ ਆ ਉਹ ਸਟਾਰਟ ਹੀ ਰਹਿੰਦਾ ਰਾਤ ਵੀ, ਅਤੇ ਸਹੀ ਹੁੰਦਾ, ਓਕੇ ਆ ਕੰਮ। ਹੁਣ ਆਪਾਂ ਚੱਲਦੇ ਹਾਂ, ਅਜੇ ਟਾਈਮ ਜਿਹੜਾ ਉਹ 6:30 ਹੋਏ ਆ, ਧੁੱਪ ਵੈਸੇ ਲੱਗ ਗਈ 6:30 ਹੀ, ਪਰ ਅਜੇ 6:30 ਹੋਏ ਆ, ਅਤੇ ਆਪਾਂ ਨਿਕਲ ਜਾਣਾ ਥੋੜ੍ਹਾ ਟਾਈਮ ਜਿਹੜਾ 12 ਵਜੇ ਤੱਕ, ਮੌਸਮ ਸਹੀ ਹੁੰਦਾ, ਟੈਂਪਰੇਚਰ ਘੱਟ ਹੁੰਦਾ, ਅਤੇ ਥੋੜ੍ਹਾ ਆਪਾਂ ਟਰੱਕ ਜਿਹੜਾ ਚਲਾਵਾਂਗੇ। ਅਤੇ ਚਲੋ ਚੱਲਦੇ ਆ ਜਾਓ ਫਿਰ। ਅਤੇ ਹਾਂਜੀ ਲਓ ਵੀ ਆਪਾਂ ਪਹੁੰਚ ਗਏ ਇਸ ਵਕਤ ਹੋਮੀਅਤ, ਇਹ ਹੈਗਾ ਹੋਮੀਅਤ। ਇੱਥੇ ਮਤਲਬ ਕਿ ਸ਼ਹਿਰ ਤਾਂ ਨਹੀਂ ਆ, ਛੋਟਾ ਜਿਹਾ ਹੀ, ਮਤਲਬ ਜਿੱਦਾਂ ਇੱਥੇ ਹੋਟਲ ਹਾਟਲ ਵਗੈਰਾ ਹੈਗੇ ਆ। ਅਤੇ ਹੁਣ ਟਾਈਮ ਜਿਹੜਾ ਹੋ ਗਿਆ 2:00 ਆ, ਅਤੇ ਆਪਾਂ ਜਿਹੜੀ ਸਵੇਰ ਦੀ ਰੋਟੀ ਨਹੀਂ ਖਾਧੀ, ਅਤੇ ਹੁਣ ਮੈਂ ਕਿਹਾ ਚਲੋ ਰੋਟੀ ਖਾ ਲੈਂਦੇ ਹਾਂ, ਨਾਲੇ ਥੋੜ੍ਹਾ ਟਾਈਮ ਪੈਰਾਂ ਟੋਰਾਂ ਰੈਸਟ ਦਵਾ ਲੈਂਦੇ ਹਾਂ। ਪੈਰ ਜਿਹੜੇ ਆ ਕਾਫੀ ਗਰਮ ਹੁੰਦੇ ਆ, ਕਿਉਂਕਿ ਬਾਹਰ ਗਰਮੀ ਬਹੁਤ ਜ਼ਿਆਦਾ ਹੋ ਗਈ ਆ ਇਸ ਟਾਈਮ, ਬਹੁਤ ਜ਼ਿਆਦਾ। ਵੈਸੇ ਮੈਂ ਰਸਤੇ ਵਿੱਚ ਖੜ ਗਿਆ 2 ਘੰਟੇ, ਸੌਂ ਕੇ ਆਇਆ 2 ਘੰਟੇ, ਪਰ ਚਲੋ ਬਾਕੀ ਹੁਣ ਚੱਲਦੇ ਹਾਂ। ਇੱਧਰ ਸਾਹਮਣੇ ਅੱਗੇ ਹੈਗੇ ਹੋਟਲ ਪਾਕਿਸਤਾਨੀ, ਉੱਥੋਂ ਖਾਵਾਂਗੇ ਰੋਟੀ ਫਿਰ ਨਿਕਲਾਂਗੇ ਅੱਗੇ। ਅਤੇ ਹਾਂਜੀ ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ ਤੈਫ, ਠੰਡੀ ਸਿਟੀ ਦੇ ਵਿੱਚ ਪਹੁੰਚ ਗਏ। ਇੱਥੇ ਜਿੱਦਾਂ ਮੌਸਮ ਜਿਹੜਾ ਬਹੁਤ ਵਧੀਆ ਰਹਿੰਦਾ,
ਰਾਤ ਨੂੰ ਤੇ ਕਾਫੀ ਠੰਡਾ ਹੋ ਜਾਂਦਾ ਦਿਨੇ ਚਲੋ ਹੁਣ ਇਸ ਵਕਤ ਹੈਗਾ 35 ਦਾ ਟੈਂਪਰੇਚਰ ਤੇ ਰਾਤ ਨੂੰ ਹੋਰ ਠੰਡਾ ਹੋ ਜਾਂਦਾ ਇੱਥੇ ਜਿੱਦਾਂ ਮੀਂਹ ਮੂੰਹ ਵੀ ਕਾਫੀ ਪੈਂਦੇ ਰਹਿੰਦੇ ਇੱਥੇ ਤੇ ਇੱਧਰ ਨੂੰ ਆਪਾਂ ਰਾਈਡ ਮਾਰਨਾ ਹੁਣ ਜਦੋਂ ਆਪਾਂ ਤੁਰੇ ਹਾਂ ਰਿਆਦੋਂ ਅੱਗੇ ਮਤਲਬ ਆਹ ਵਾਲੇ ਰੋਡ 'ਤੇ ਜਦੋਂ ਚੜ੍ਹੇ ਸੀਗੇ ਇੱਥੋਂ ਹੁਣ ਆਪਾਂ ਸਿੱਧਾ ਆ ਗਏ 700 ਕਿਲੋਮੀਟਰ ਆ ਗਏ ਅਤੇ ਪਹਿਲਾਂ ਰਾਈਟ ਆਉਂਦਾ 700 ਕਿਲੋਮੀਟਰ ਸਿੱਧਾ ਆਉਂਦਾ ਅਤੇ ਉਸ ਤੋਂ ਬਾਅਦ ਇੱਥੋਂ ਆ ਕੇ ਰਾਈਟ ਮਾਰੀਦਾ ਅਤੇ ਨਾ ਆਪਣੇ ਕੋਈ ਅੱਗੇ ਜਾਣ ਦਿਆ ਟਰੱਕ ਅਤੇ ਨਾ ਆਪਣੇ ਕੋਈ ਪਿੱਛੇ ਆਉਂਦਾ ਟਰੱਕ ਕਿਉਂਕਿ ਇਸ ਵਕਤ ਹੈਗੀ ਆ ਨੋ ਐਂਟਰੀ ਅਤੇ ਨੋ ਐਂਟਰੀ ਦਾ ਕਰਕੇ ਜਿੰਨੇ ਵੀ ਟਰੱਕ ਆ ਉਹ ਪਿੱਛੇ ਰੁਕੇ ਆ ਅਤੇ ਆਪਾਂ ਹੈਗੇ ਹਾਂ ਦੁਬਈ ਵਾਸਤੇ ਅਤੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਜੇ ਰੋਕ ਲਿਆ ਰੋਕਿਆ ਨਹੀਂ ਵੈਸੇ ਪਿੱਛੇ ਵੀ ਦੋ ਥਾਵਾਂ 'ਤੇ ਖੜ੍ਹੇ ਸੀਗੇ ਪੁਲਿਸ ਵਾਲੇ ਮਾਮੇ ਅਤੇ ਰੋਕਿਆ ਨਹੀਂ ਕਿਸੇ ਨੇ ਵੀ ਆਪਾਂ ਨੂੰ ਅਤੇ ਆਪਾਂ ਤੁਰੇ ਆਏ ਹਾਂ ਅੱਗੇ ਵੀ ਸਾਹਮਣੇ ਖੜ੍ਹਾ ਇੱਕ ਹੋਰ ਅਤੇ ਪਰ ਰੋਕਦੇ ਨਹੀਂ ਆ ਜਿੱਦਾਂ ਸਾਊਦੀ ਵਾਲੇ ਆ ਜਿਹੜੇ ਉਹਨਾਂ ਨੂੰ ਇਹ ਫਾਈਨ ਦਿੰਦੇ ਆ ਅਤੇ ਆਪਾਂ ਨੂੰ ਨਹੀਂ ਰੋਕਦੇ ਆਪਾਂ ਨਿਕਲ ਆਈਦਾ ਅਤੇ ਤਾਂ ਕਰ ਮਤਲਬ ਕਿ ਟ੍ਰੈਫਿਕ ਘੱਟ ਹੁੰਦਾ ਆ ਹੁਣ ਰਸ਼ ਨਹੀਂ ਹੈਗਾ ਟਰੱਕਾਂ ਦਾ ਕਰਕੇ ਘੱਟ ਬਹੁਤ ਘੱਟ ਰਸ਼ ਆ ਕਾਰਾਂ ਹੀ ਆ ਇਕੱਲੀਆਂ ਅਤੇ ਆਪਾਂ ਜਿਹੜਾ ਵਧੀਆ ਖੁੱਲ੍ਹੇ ਡੁੱਲੇ ਲੰਘ ਜਾਈਦਾ ਕੋਈ ਐਡੀ ਟੈਨਸ਼ਨ ਨਹੀਂ ਹੁੰਦੀ ਨੋ ਐਂਟਰੀ 'ਚ ਲੰਘਣਾ ਸਗੋਂ ਵਧੀਆ ਵਾ ਜੇ ਆਪਾਂ ਜਦੋਂ ਨੋ ਐਂਟਰੀ ਟਰੱਕਾਂ ਵਾਲੀ ਖੁੱਲ੍ਹੀ ਹੋਈ ਉਦੋਂ ਫਿਰ ਇੱਥੇ ਬਹੁਤ ਜ਼ਿਆਦੀਆਂ ਲਾਈਨਾਂ ਲੱਗੀਆਂ ਹੋਣੀਆਂ ਟ੍ਰੈਫਿਕ ਬਹੁਤ ਜ਼ਿਆਦਾ ਹੋਣਾ ਅਤੇ ਚਲੋ ਕੋਈ ਨਾ ਪਹੁੰਚ ਗਏ ਆਪਾਂ ਟੈਫ ਸਿਟੀ ਦੇ ਵਿੱਚ ਅਤੇ ਹੁਣ ਇੱਥੋਂ ਚੱਲਾਂਗੇ ਆਪਾਂ ਜੱਦੇ ਨੂੰ ਜੱਦਾ ਹੈਗਾ ਇੱਥੋਂ ਕੋਈ 200 ਕਿਲੋਮੀਟਰ ਅਤੇ ਪਹੁੰਚ ਜਾਣਾ ਅੱਗੇ ਵੀ ਨੋ ਐਂਟਰੀ ਆ ਜੱਦੇ ਵੱਲ ਵੀ ਅਤੇ ਟਾਈਮ ਜਿਹੜਾ ਹੁਣ ਹੋਇਆ ਵਾ ਉਹ 6:30 ਹੋਏ ਆ ਅਤੇ 9 ਵਜੇ ਨੋ ਐਂਟਰੀ ਖੁੱਲ੍ਹਣੀ ਆ ਉਦੋਂ ਤੱਕ ਪਹੁੰਚਣਾ ਹੀ ਆ ਮੈਂ ਮਸਾਂ ਕਿਉਂਕਿ ਉਹ ਜੱਦੇ ਲਾਗੇ ਜਾ ਕੇ ਨੋ ਐਂਟਰੀ ਆ ਪਹਿਲਾਂ ਨਹੀਂ ਆ ਜੱਦੇ ਦੇ ਲਾਗੇ ਜਾ ਕੇ ਨੋ ਐਂਟਰੀ ਆ ਅਤੇ ਉਦੋਂ ਤੱਕ ਮਸਾਂ ਪਹੁੰਚਣਾ ਹੀ ਆ ਆਪਾਂ ਉੱਥੇ ਅਤੇ ਚਲੋ ਫਿਰ ਚੱਲਦੇ ਆ ਜੋ ਜੱਦੇ ਪਹੁੰਚਦੇ ਹਾਂ ਸਿੱਧਾ ਅਤੇ ਹਾਂਜੀ ਮਿੱਤਰ ਲਓ ਜੀ ਕਿੱਥੇ ਆ ਗਏ ਆਪਾਂ ਆਪਾਂ ਆ ਗਏ ਜੀ ਟਾਇਰਾਂ ਵਾਲੀ ਦੁਕਾਨ 'ਤੇ ਟਾਇਰ ਆਪਣਾ ਰੀਫਰ ਦਾ ਜਿਹੜਾ ਟਾਇਰ ਆ ਉਹ ਹੋ ਗਿਆ ਬਲਾਸਟ ਪਾੜ ਗਿਆ ਟਾਇਰ ਜਿਹੜਾ ਸੀ ਪਿੱਛੇ ਪਾੜ ਗਿਆ ਇੱਥੋਂ 20 ਕਿਲੋਮੀਟਰ ਪਿੱਛੇ ਪਾੜ ਗਿਆ ਇਹ ਟਾਇਰ ਅਤੇ ਪਰ ਇਹ ਆ ਕਿ ਆਪਾਂ ਤੁਰੇ ਆਏ ਅੱਗੇ ਕਿਉਂਕਿ ਪਿੱਛੇ ਕੋਈ ਟਾਇਰਾਂ ਵਾਲੀ ਜਿਹੜੀ ਸ਼ੋਪ ਆ ਉਹ ਹੈ ਨਹੀਂ ਰਿਪੇਅਰ ਵਾਲੀ ਅਤੇ ਇੱਥੇ ਆ ਕੇ ਆਪਾਂ ਨੂੰ ਸ਼ੋਪ ਮਿਲੀ ਅਤੇ ਹੁਣ ਆਪਾਂ ਟਾਇਰ ਆਪਣਾ ਕਰਾਵਾਂਗੇ ਚੇਂਜ ਸਪੇਅਰ ਟਾਇਰ ਹੈਗਾ ਆਪਣੇ ਕੋਲ ਉਹ ਲਵਾਵਾਂਗੇ ਫਿਰ ਚੱਲਾਂਗੇ ਅਤੇ ਟਾਇਰ ਜਿਹੜਾ ਵੇਟ ਬਹੁਤ ਜ਼ਿਆਦਾ ਉਹਦਾ ਕਰਕੇ ਹੋ ਗਿਆ ਪਾੜ ਗਿਆ ਕੁਝ ਕਰ ਨਹੀਂ ਸਕਦੇ ਪਾੜ ਜਾਂਦਾ ਇਸ ਵਾਰੀ ਚੇਂਜ ਕਰਵਾ ਕੇ ਲਿਆ ਟਾਇਰ ਮੈਂ ਪਿਛਲਾ ਵਲੌਗ ਵੀ ਇੱਕ ਉਹ 'ਚ ਆਪਣਾ ਟਾਇਰ ਬਲਾਸਟ ਹੋਇਆ ਸੀ ਉਹ ਵੀ ਇਹੋ ਬਲਾਸਟ ਹੋਇਆ ਸੀ ਟਾਇਰ ਕਿ ਫਿਰ ਉਹੀ ਬਲਾਸਟ ਹੋ ਗਿਆ ਚੇਂਜ ਕਰਵਾਇਆ ਵੀ ਉਹ ਫਿਰ ਹੋ ਗਿਆ ਕਿਉਂਕਿ ਚੇਂਜ ਰੀਸੋਲ ਟਾਇਰ ਜਿਹਨੂੰ ਮਤਲਬ ਖਰਾਬ ਹੋਇਆ ਉਹਦੇ 'ਤੇ ਦੁਬਾਰਾ ਰਬੜ ਚਾੜੀ ਉਹ ਟਾਇਰ ਆ ਇਹ ਅਤੇ ਇੰਨੇ ਵੇਟ 'ਤੇ ਨਹੀਂ ਚੱਲਦੇ ਕੋਈ 10 ਟਨ ਤੋਂ ਥੱਲੇ ਵੇਟ ਹੋਵੇ ਉੱਤੇ ਚੱਲ ਜਾਂਦੇ ਰੀਸੋਲ ਇੰਨੇ ਟਨ 'ਤੇ ਨਹੀਂ ਚੱਲਦੇ 25 ਟਨ ਆ ਇੱਥੇ ਕਿੱਥੇ ਚੱਲਦੇ ਗਰਮੀ ਬੜੀ ਪਾੜ ਹੀ ਜਾਂਦੇ ਆ ਚਲੋ ਕੋਈ ਨਾ ਬਾਕੀ ਕੰਪਨੀ ਕਹਿੰਦੀ ਚਲਾਓ ਅਤੇ ਪੱਟ ਹੀ ਜਾਣ ਕਹਿੰਦੇ ਕੋਈ ਚੱਕਰ ਨਹੀਂ ਚਲੋ ਕੀ ਕਰ ਸਕਦੇ ਅਤੇ ਹੁਣ ਆਪਾਂ ਲੱਗਾ ਜਾਂਦਾ ਭਾਅ ਜੀ ਥੱਲੇ ਵੜਿਆ ਅਰਬੀ ਮੈਨੂੰ ਨਹੀਂ ਸਮਝ ਆਉਂਦੀ ਅਰਬੀ ਬੋਲਣ ਦਿਆ ਮੈਨੂੰ ਬਸ ਇੰਨਾ ਕਿ ਇਹਨੇ ਪੈਸੇ ਦੱਸਦੇ ਕਿ ਇੰਨੇ ਪੈਸੇ ਲੱਗਣੇ ਸੀ ਚੇਂਜ ਕਰਨ ਦੇ ਮੈਂ ਕਿਹਾ ਚਲੋ ਸਹੀ ਆ ਕਰ ਦਿਓ ਚੇਂਜ ਆਈ ਜੀ ਹਵਾਈ ਜੀ ਅਤੇ ਲੋਹੀ ਬਾਈ ਹੋ ਗਿਆ ਆਪਣਾ ਟਾਇਰ ਜਿਹੜਾ ਪੰਚਰ ਸੀਗਾ ਕਰਤਾ ਰੈਡੀ ਅਤੇ ਹੁਣ ਚੱਲਦੇ ਹਾਂ ਇੱਥੋਂ ਅਜੇ ਆਪਾਂ ਨੂੰ ਹੈਗਾ ਕੋਈ ਜੱਦਾ ਜਿਹੜਾ ਅਤੇ ਹਾਂਜੀ ਆਪਣਾ ਜਿਹੜਾ ਟਾਇਰ 'ਤੇ ਹੋ ਗਿਆ ਰਿਪੇਅਰ ਅਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਇੱਥੋਂ ਜੱਦਾ ਹੈਗਾ ਕੋਈ 100 ਤੋਂ ਉੱਪਰ ਹੀ ਹੋਣਾ 100 ਕਿਲੋਮੀਟਰ ਤੋਂ ਅਤੇ ਚੱਲਦੇ ਹਾਂ ਘੰਟਾ ਡੇਢ ਘੰਟਾ ਲੱਗ ਜਾਣਾ ਇੱਥੋਂ ਜਾਂਦੇ ਹਾਂ ਦੋ ਹੀ ਲੱਗ ਜਾਣੇ ਕਿਉਂਕਿ ਅੱਗੇ ਸਿੰਗਲ ਰੋਡ ਆ ਇੱਥੋਂ ਅੱਗੇ ਅਤੇ ਟਾਈਮ ਲੱਗ ਜਾਂਦਾ ਸਿੰਗਲ ਰੋਡ 'ਤੇ ਕਾਫੀ ਅਤੇ ਚਲੋ ਚੱਲਦੇ ਹਾਂ ਪਹੁੰਚਦੇ ਹਾਂ ਵੈਸੇ ਟਾਈਮ ਅਜੇ ਹੋਇਆ 9:30 ਹੋਏ ਆ
ਸਾਢੇ 10 11 ਵਜੇ ਤੱਕ ਪਹੁੰਚ ਜਾਣਾ ਆਪਾਂ 12 ਵਜੇ ਵੱਜ ਜਾਣਗੇ 12 ਤੋਂ ਪਹਿਲਾਂ ਪਹੁੰਚ ਜਾਣਾ ਚਲੋ ਫਿਰ ਆ ਜਾਓ ਚੱਲਦੇ ਤੇ ਹਾਂਜੀ ਲਓ ਜੀ ਫਾਈਨਲੀ ਆਪਣਾ ਟਰੱਕ ਹੁਣ ਲੱਭਿਆ ਖਾਲੀ ਆ ਜੀ ਕੰਪਨੀ ਦਾ ਨਾਮ ਜਿੱਥੇ ਆਪਾਂ ਖਾਲੀ ਕਰਨਾ ਹੈ ਪਾਮਰ ਲੈਗਸਟੀ ਲੈਗਸਟੀ ਕੇ ਪਤਾ ਨਹੀਂ ਕੀ ਕਹਿੰਦੇ ਇਹਨੂੰ ਤੇ ਪਿਛਲੀ ਵਾਰ ਵੀ ਆਪਾਂ ਵਲੌਗ ਜਿਹੜਾ ਇੱਥੇ ਲਾਸਟ ਕੀਤਾ ਸੀ ਆ ਗਏ ਰਾਤ ਮੈਂ ਪਹੁੰਚ ਗਿਆ ਸੀਗਾ 12 ਵਜੇ ਤੇ ਸਵੇਰੇ ਹੁਣੇ ਹੁਣੇ ਉੱਠਿਆ ਪੇਪਰ ਜਮ੍ਹਾਂ ਕਰਾਏ ਤੇ ਉਦੋਂ ਹੀ ਕਹਿੰਦੇ ਕਿ ਟਰੱਕ ਲੈ ਆ ਆਪਣਾ ਅੰਦਰ ਤੇ ਕਰ ਦਿੰਦੇ ਖਾਲੀ ਹੋਏ 8 ਵਜੇ ਆ ਤੇ ਕਰਨ ਲੱਪੇ ਖਾਲੀ ਜਲਦੀ ਕਰ ਦੇਣਗੇ ਖਾਲੀ ਅੱਜ ਕੱਲ੍ਹ ਵੀ ਕੋਈ ਟਰੱਕ ਨਹੀਂ ਹੈਗਾ ਖਾਲੀ ਹੋਣ ਵਾਲਾ ਤਾਂ ਕਰਕੇ ਜਲਦੀ ਹੋਣ ਦਿਆ ਵੈਸੇ ਕਈ ਨਾਲ ਜ਼ਿਆਦਾ ਟਾਈਮ ਲੱਗ ਜਾਂਦਾ ਜੇ ਅੱਗੇ ਟਰੱਕ ਹੋਣ ਦੇ ਤੇ ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਓਕੇ ਬਾਏ ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।